नमस्कार, प्राइम न्यूज 24 में आपका स्वागत है। मैं हूं अग्रमा जादौन और खबर गुरदासपुर से है। पंजाब सरकार द्वारा व्यापारी वर्गों को रियायतें दी गई हैं, लेकिन शिक्षा के केंद्रों को अभी कोई रियायत नहीं दी गई। लेकिन बटाला के एक निजी स्कूल वाले ना तो कोरोना की बीमारी की परवाह कर रहे हैं और ना ही पंजाब सरकार की हिदायतों का। इसका मिसाल है कि बटाला के एक इलाके में प्राइवेट स्कूल पिछले 2 दिन से बच्चों की परीक्षा ले रहा है। बच्चे भी बहुत छोटे हैं। UKG और LKG के क्लास के बच्चों के पेपर देने के लिए बुलाया गया था। जब मीडिया की टीम स्कूल में पहुंची तो ज्यादातर स्टाफ स्कूल छोड़कर भाग गया। हमें स्कूल में मैसेज गया था कि अपने बच्चों को परीक्षा के लिए भेजा जाए, तभी हमने अपने बच्चे परीक्षा के लिए स्कूल भेजे हैं। हमारे बच्चों को कोरोना जैसी बीमारी से बहुत खतरा है, लेकिन क्या करें, हमारे पास ना तो अच्छे फ़ोन हैं और ना ही देने के लिए फीसें। स्कूल प्रबंधक हमें मजबूर करते हैं कि फीस भी दो और बच्चों को भी स्कूल भेजो, जिसके बाद हमने अपने बच्चे स्कूल भेजे। हम नहीं चाहते कि इस बीमारी के चलते हमारे बच्चे स्कूल आएँ। जब इस संबंध में स्कूल की प्रिंसिपल से पूछा गया कि आपने स्कूल क्यों खोला और बच्चों की परीक्षा ली जा रही है, उन्होंने कहा कि हमने वही बच्चे बुलाए जिनके पास ऑनलाइन पढ़ने के लिए फ़ोन नहीं है। हमने बच्चों के माँ बाप के कहने पर ही बच्चों को स्कूल बुलाया है। फीस मांगने वाली कोई बात नहीं है। सवाल का जवाब देते हुए प्रिंसिपल ने कहा कि पंजाब सरकार या फिर शिक्षा विभाग का स्कूल खोलने का, हमारे पास स्कूल खोलने का कोई भी ऑर्डर नहीं है। प्राइम न्यूज 24 के लिए गुरदासपुर से जतिंदर कुंडल की रिपोर्ट। अंजू बल्लभ। अंजू जी, दसो की कर रहे हो? असि ते अपने बच्चे नु लेण आए हां जी। क्यों? ओही की जदों बाहर रोला पै गया कि कोई प्रेस वाले उथे आए है गया, ते अहीं देखण आए हां कि की होया, कादे वास्ते आए आ। अहीं ते इन्हां नु पहले कहा ही कि तुसीं इस तरह ना करो, कि तुसीं अपने ऑनलाइन पेपर जिस तरह साडे बच्चे वड्डियां दे भी चल रहे आ, तुसीं ओदां ही चलाओ। पर इन्हां दा मेन मुद्दा हैगा ही सर कि आपां फीसां देणा ते बस एडमिशनां लैणा। की किन्नी फीसां दे किन्ना परेशान कीता जा रहा है? फीसां तो बहुत ज़्यादा सर। आ मनजीत मैडम बोलती सी तुम इन्ने बिजी रहेंगे हो, तुम स्कूल आन के देखते दे नहीं है, तुम आन के पुछते ही नहीं है। मैं क्या मैडम देखो जो भी बच्चे स्कूल आना आ, अज मैं हिसाब कर नहीं आई हाँ। आखो सर आ रसीद विखाओ, आखो सर आ, बस इन्होंने कोई कार्ड नहीं दिता, 2000 की कली स्लिप दी आ, 4000 रुपया एडमिशन आ, ठीक है। तो बाकी ये कहते 7 महीने की फीस आ, इन्होंने तो फिर 8-9 हज़ार बनाता ना बच्चे का। जे सर करोना तो इन्ना ही इन्हों डर है, फिर अपने घर क्लासा लवान, फिर ये सू ट्यूशन रखाओ, पैसे दो। सर मैं बच्चे की ट्यूशन भी रखाई दी आ, जदों की बच्चा इन्ना वधिया पढ़ रहा, अगों आ टीना मैडम कहती है हाड़ी मर्जी आप जो मर्जी पाइए। मैं क्या जो बच्चे ने सिलेबस किया आ, तुम मैं पेपर चेक कराओ। सर इन्होंने नहीं कराया। हाँ जी, सर मैसेज आए, मैसेज मेरे को सारे, मैं कोई नहीं कट्टिया है। ओदे विच ये भी लिखा है कि बच्चे आनगे पैसे लैके आन, फिर पेपर होने, नहीं तो नहीं होने हैगे। हुण जे मान लो इत्थे कोई प्रॉब्लम हो जाए बच्चे नूं, किसे ओही ते सर कौन भरेगा दसो? प्रिंसीपल तीन दिन होया वड़न नहीं डईदी, जां सानूं लिख के देण कि तुहाडे बच्चे नूं कोई नुकसान हुंदा आपां भरन नूं तैयार आ। बाद च पैसे किन्ने लाउणे? आपां लाउणे आ। खज्जल होणा आपां होणा, साडा बच्चे नूं नुकसान होणा साडे नूं होणा, इन्हां नूं की आ? आप ते आराम नाल घर बैठे देणा ਬੱਚਿਆਂ ਦੇ ਪੇਪਰ ਲੈ ਜਾ ਰਹੇ। ਜਸਟ ਇਹਦੇ ਪੇਰੈਂਟਸ ਦੇ ਅਕੋਰਡਿੰਗਲੀ, ਠੀਕ ਹੈ, ਜਸਟ ਪੇਰੈਂਟਸ ਵੀ ਕਹਿ ਰਹੇ ਆ ਕਿ ਅਸੀਂ ਟਿਊਸ਼ਨ 'ਤੇ ਵੀ ਭੇਜ ਸਕਦੇ ਹਾਂ, ਠੀਕ ਹੈ, ਉਹਨਾਂ ਕੋਲ ਕੋਈ, ਕਿਉਂਕਿ ਬਹੁਤ ਬੈਕਵਰਡ ਏਰੀਆ 'ਤੇ ਸਾਡੇ ਕੋਲ ਬੱਚੇ ਆ ਰਹੇ ਨੇ, ਠੀਕ ਹੈ। ਐਜ਼ ਏ ਔਨਲਾਈਨ ਕਲਾਸਿਸ ਚੱਲ ਰਹੀਆਂ 2 ਦਿਨ ਤੋਂ, ਜਾਂ ਉਹ ਕਹਿ ਰਹੇ ਆ ਕਿ ਜਿਸ ਤਰ੍ਹਾਂ ਆਪਾਂ ਟਿਊਸ਼ਨ 'ਤੇ ਵੀ ਭੇਜ ਰਹੇ ਹਾਂ, ਤੁਸੀਂ ਟੈਸਟ ਐਜ਼ ਏ ਟੈਸਟ ਲੈ ਸਕਦੇ ਹੋ ਉਹਨਾਂ ਕੋਲ, ਠੀਕ ਹੈ। ਤੁਹਾਡੇ ਕੋਲ ਗਾਈਡਲਾਈਨ ਹੈ ਪੰਜਾਬ ਸਰਕਾਰ ਦੀ? ਹਾਂਜੀ। ਕੋਈ ਗਾਈਡਲਾਈਨ ਹੈ ਐਜੂਕੇਸ਼ਨ ਡਿਪਾਰਟਮੈਂਟ ਜਾਂ ਪੰਜਾਬ ਸਰਕਾਰ? ਨਹੀਂ ਸਰ, ਗਾਈਡਲਾਈਨਸ ਤਾਂ ਨਹੀਂ ਹੈਗੀ, ਠੀਕ ਹੈ। ਜਸਟ ਟੀਚਰਸ ਜਿਹੜੇ ਇੱਥੇ 2 ਮੰਥਸ ਤੋਂ, ਮੈਂ ਸਕੂਲ 'ਚ ਜਾਂ 3 ਮੰਥਸ ਤੋਂ ਨਹੀਂ ਆ ਰਹੀ, ਕਿਉਂਕਿ ਐਜ਼ ਏ ਟ੍ਰੈਜਡੀ ਕੁਛ ਜ਼ਿਆਦਾ ਸਾਡੀ ਹੋ ਗਈ ਹੈ, ਠੀਕ ਹੈ, ਕਿ ਹੈਂਡਲ ਕਰਨਾ ਮੈਨੂੰ ਹੀ ਪੈ ਰਿਹਾ। ਇਸ ਕਰਕੇ ਮੈਂ ਥੋੜ੍ਹਾ ਜਿਹਾ ਬਿਜ਼ੀ ਸੀ, ਅਤੇ ਟੀਚਰਸ ਨੇ ਮੁਤਾਬਿਕ ਸੈਨੇਟਾਈਜ਼ਰ ਪ੍ਰੋਪਰ ਕੋਰੋਨਾ ਵਾਇਰਸ ਦੇ ਕਰਕੇ ਸੈਨੇਟਾਈਜ਼ਰ ਸੀ, ਉਹਨਾਂ ਕੋਲ ਮਾਸਕ ਸੀ, ਐਜ਼ ਏ ਸੋਸ਼ਲ ਡਿਸਟੈਂਸਿੰਗ ਸਾਰਾ ਕੁਛ ਸੀ। ਅਗਰ ਇੱਥੇ ਕਿਸੇ ਬੱਚੇ ਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ, ਕਰੋਨਾ ਹੋ ਜਾਂਦਾ, ਉਹਦਾ ਰਿਸਪੋਂਸੀਬਲ ਕੌਣ? ਸਰ ਆਪਾਂ ਪੇਰੈਂਟਸ ਦੇ ਮੁਤਾਬਿਕ ਹੀ ਉਹਨਾਂ ਨੇ ਹੀ ਸਾਨੂੰ ਕਿਹਾ ਕਿ ਸਾਡੇ ਕੋਲ ਸੈੱਲ ਫੋਨਸ ਨਹੀਂ ਹੈਗੇ, ਆਪਾਂ ਵਧੀਆ ਵਾਲੇ ਨਹੀਂ ਲੈ ਸਕਦੇ, ਕਿਉਂਕਿ
ਸਾਡੇ ਕਾਰੋਬਾਰ ਵਗੈਰਾ ਸਾਰਾ ਕੁਝ ਬੰਦ ਆ, ਠੀਕ ਹੈ, ਤੇ ਇਸ ਕਰਕੇ ਆਪਾਂ ਉਹਨਾਂ ਦੇ ਟੈਸਟ ਮੁਤਾਬਿਕ ਹੀ ਲੈ ਰਹੇ ਹਾਂ, ਉਹਨਾਂ ਦੇ ਕਹਿਣ ਦੇ ਮੁਤਾਬਿਕ ਹੀ ਕੀਤਾ ਜਾ ਰਿਹਾ। ਜਦੋਂ ਸਾਡੀ ਗੱਲ ਹੋਈ ਤਾਂ ਉਹਦਾ ਕਹਿਣਾ ਸੀ ਕਿ ਸਾਨੂੰ ਇੱਥੇ ਸਕੂਲ ਦੇ ਵਿੱਚ ਜਲੀਲ ਕੀਤਾ ਜਾਂਦਾ ਵਾ ਫੀਸ ਨੂੰ। ਸਰ ਮੈਂ ਤੁਹਾਨੂੰ ਰਜਿਸਟਰ ਵਿਖਾਉਂਦੀ ਹਾਂ, ਮੈਂ ਤੁਹਾਨੂੰ ਆਪਣਾ ਡਾਕੂਮੈਂਟ ਚੈੱਕ ਕਰਵਾਉਂਦੀ ਹਾਂ, ਠੀਕ ਹੈ, ਜਿਹੜੇ ਬੱਚੇ ਦੀ ਅੱਜ ਤੱਕ ਪੂਰੇ ਸਾਲ 'ਚ ਫੀਸ ਕੋਈ ਕੰਪਲੀਟ ਨਹੀਂ ਹੋਏਗੀ, ਠੀਕ ਹੈ, ਪੂਰੇ ਸਾਲ ਵਿੱਚ ਆਪਾਂ ਤਰਲੇ ਕੱਢ ਕੱਢ ਕੇ ਉਹਨਾਂ ਕੋਲ ਸਾਰਾ ਕੁਛ ਬੈਲੈਂਸ ਵਗੈਰਾ ਫੀਸ ਵਗੈਰਾ ਕਰਦੇ ਹਾਂ, ਠੀਕ ਹੈ, ਤੁਸੀਂ ਆਪਣੇ ਸਕੂਲ ਸਾਡੇ ਸਕੂਲ ਦਾ ਵੀ ਸਾਰਾ ਕੁਛ ਦੇਖ ਲਿਆ ਹੋਏਗਾ, ਠੀਕ ਹੈ, ਪੂਰੇ ਸਾਲ ਦੇ ਸਾਰਾ ਕੁਛ ਆਪਾਂ ਇੱਦਾਂ ਹੀ। ਸਰ ਇੱਕ ਦੋ ਪੇਰੈਂਟਸ ਤਾਂ ਇੱਦਾਂ ਹੁੰਦਾ ਹੀ ਆ ਨਾ, ਹੁਣ ਦੇਖੋ ਸਾਰਿਆਂ ਦੇ ਵਿੱਚੋਂ ਇੱਕ ਦੋ ਪੇਰੈਂਟਸ ਹੁੰਦਾ ਹੀ ਆ। ਇੱਕ ਦੋ ਪੇਰੈਂਟਸ ਸਰ ਇਹਦਾ ਵਿੱਚ ਹੁੰਦਾ ਹੀ ਹੋਏਗਾ ਨਾ, ਸਾਰਿਆਂ ਦੇ ਮੁਤਾਬਿਕ ਇੱਕ ਦੋ ਪੇਰੈਂਟਸ ਹੁੰਦਾ ਹੀ ਹੋਗਾ, ਹੁਣ ਘਰ ਵਿੱਚ ਸਾਰੇ ਬੱਚੇ ਖਰਾਬ ਤਾਂ ਨਹੀਂ ਹੁੰਦੇ, ਇੱਕ ਦੋ ਬੱਚਾ ਖਰਾਬ ਹੀ ਹੁੰਦਾ। ਬਾਈ ਨੇਮ ਗੱਲ ਕੀਤੀ ਜਾ ਰਹੀ ਸੀ ਤੁਹਾਡੇ ਟੀਚਰਸ ਬਾਰੇ ਕਿ ਅਗਰ ਇੱਕ ਬੱਚਾ ਯੂਨੀਫਾਰਮ ਪਾ ਜਾਂਦਾ ਉਹਨੂੰ ਵਾਪਸ ਭੇਜ ਦਿੱਤਾ ਜਾਂਦਾ ਕਿ ਜਦ ਤੱਕ ਤੇਰੀ ਫੀਸ ਪੇ ਨਹੀਂ ਹੋਏਗੀ ਤਦ ਤੱਕ ਯੂਨੀਫਾਰਮ। ਕਰੋਨਾ ਵਾਇਰਸ ਦੇ ਵਿੱਚ ਤੇ 2-3 ਮਹੀਨੇ ਹੋ ਗਏ ਸਕੂਲ ਖੁੱਲਿਆ ਨਹੀਂ, ਐਜ਼ ਏ ਮਾਰਚ ਦਾ ਹੀ ਸਕੂਲ ਬੰਦ ਆ, ਠੀਕ ਹੈ, ਪਹਿਲਾਂ ਤੁਸੀਂ ਕਹੋ ਤੇ ਪਹਿਲਾਂ ਤੇ ਦੇਖੋ ਸਕੂਲ ਦੇ ਪ੍ਰੋਪਰਲੀ ਡਿਸਟੈਂਸ ਪ੍ਰੋਪਰਲੀ ਐਜੂਕੇਸ਼ਨ ਦੇ ਮੁਤਾਬਿਕ ਤੇ ਯੂਨੀਫਾਰਮ ਵੀ ਪਾ ਕੇ ਆਓਗੇ ਜਾਂ ਕੁਛ ਵੀ। ਹੁਣ ਆਪਾਂ ਵੀ ਕਿੱਥੇ ਜਾਂਦੇ ਹਾਂ, ਯੂਨੀਫਾਰਮ ਵਗੈਰਾ ਪਾ ਕੇ ਜਾਵਾਂਗੇ ਸਕੂਲ ਵਗੈਰਾ। ਪਰ ਹੁਣ ਕੀ ਪੈਸੇ ਇਕੱਠੇ ਕਰਨ ਵਾਸਤੇ ਬੁਲਾਇਆ ਗਿਆ ਹੈ, ਕਿਉਂਕਿ ਉਹਨਾਂ ਨੇ ਸਲਿੱਪਾਂ ਵਿਖਾਈਆਂ, ਕਿਸੇ ਕੋਲ 2000 ਦੀ ਹੈ, ਕਿਸੇ ਕੋਲ 1000 ਦੀ, ਕਿਸੇ ਕੋਲ 3000 ਦੀ, ਪੈਸੇ ਇਕੱਠੇ ਕਰਨ ਵਾਸਤੇ। ਸਰ ਪਿਛਲੇ ਸਾਲ ਦੀਆਂ ਸਲਿੱਪਸ ਹੋਣਗੀਆਂ, ਠੀਕ ਹੈ, ਪਿਛਲੇ ਸਾਲ ਦੀਆਂ। ਉਹ ਕਹਿੰਦੇ ਕਿ ਬੱਚਿਆਂ ਦੇ ਪੇਪਰ ਤਾਂ ਹੀ ਬਿਠਾਣਾ ਵਾ ਇੱਥੇ ਜੇ ਤੁਸੀਂ। ਸਰ ਮੇਰੀ ਗੱਲ ਸੁਣੋ ਨਾ, ਉਹਨਾਂ ਦੇ ਪਿਛਲਾ ਵੀ ਸਾਲ ਦੇ ਪੈਸੇ ਸਾਰੇ ਇਕੱਠੇ ਹੋਏ ਦੇ ਆ। ਫਿਰ ਮੈਨੂੰ ਕੀ ਕਾਰਨ ਸੀ ਕਿ ਇੱਥੇ ਬੁਲਾਇਆ ਗਿਆ ਬੱਚਿਆਂ ਨੂੰ, ਕਿਉਂ ਜਦੋਂ ਐਡੇ ਯੂਨੀਵਰਸਿਟੀਜ਼ ਬੰਦ ਨੇ, ਕਾਲਜ ਬੰਦ ਨੇ, ਐਜੂਕੇਸ਼ਨ ਸੈਂਟਰ। ਸਰ ਸਾਡਾ ਵੀ ਔਨਲਾਈਨ ਹੀ ਚੱਲ ਰਿਹਾ ਸੀ ਬੱਚਿਆਂ ਦੇ ਮੁਤਾਬਿਕ, ਠੀਕ ਹੈ, ਪਰ ਕੁਛ ਪੇਰੈਂਟਸ ਇਹੀ ਸੀ ਕਿ ਹਾਂ ਕਿ ਆਪਾਂ ਨਹੀਂ ਖਰੀਦ ਸਕਦੇ ਫੋਨ ਤੇ ਨਹੀਂ ਲੈ ਸਕਦੇ ਗਾਈਡਸ ਵਗੈਰਾ। ਟਿਊਸ਼ਨ ਚ ਪੰਜਾਬ ਸਰਕਾਰ ਤੇ ਐਜੂਕੇਸ਼ਨ ਡਿਪਾਰਟਮੈਂਟ ਨੂੰ ਨਹੀਂ ਮੰਨਦੇ। ਸਰ ਮੰਨਦੇ ਹੀ ਆ, ਠੀਕ ਹੈ, ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਮੈਨੂੰ ਉਹਨਾਂ ਨੇ ਫੋਨ ਤੇ ਜਸਟ ਪੁੱਛਿਆ, ਮੈਡਮ 2-3 ਬੱਚੇ ਹੈਗੇ ਆ, ਬੁਲਾ ਲਈਏ। ਮੈਂ ਕਿਹਾ ਚਲੋ ਬੁਲਾ ਲਈਏ, ਸਾਰੇ ਕਲਾਸ ਤੋਂ ਸਾਰੀ ਕਲਾਸਾਂ ਲੱਗੀਆਂ, ਇਹ 2-3 ਲੈਣ ਔਨ ਕਾਰਡ ਆ ਸਾਰਾ। ਚਲੋ ਕਾਹ ਹੋ ਗਿਆ।